ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੱਗ ਬੰਨ੍ਹਣ ਤੋਂ ਪਹਿਲਾਂ ਇਸ ਤਰੀਕੇ ਨਾਲ ਅੱਧੇ ਮੀਟਰ ਦਾ ਜੋ ਹੈ ਇੱਕ ਪਟਕਾ ਜਾਂ ਛੋਟੀ ਕੇਸਕੀ ਜਿਹਨੂੰ ਕਹਿ ਲਓ, ਉਹ ਜੋ ਹੈ ਅਸੀਂ ਪੱਗ ਤੋਂ ਪਹਿਲਾਂ ਬੰਨਾਂਗੇ। ਇਸ ਤੋਂ ਇਲਾਵਾ ਬੇਸ ਵਾਸਤੇ ਕੋਈ ਵੀ ਕੱਪੜਾ ਜਿਹੜਾ ਹੈ ਅਸੀਂ ਨਹੀਂ ਬੰਨਾਂਗੇ। ਅੱਜ ਦੀ ਵੀਡੀਓ ਜੋ ਹੈ ਗਰਮੀਆਂ ਦੇ ਵਿੱਚ ਜਿਹੜੀ ਪੱਗ ਬੰਨਣੀ ਹੁੰਦੀ ਹੈ, ਉਹ ਕਿਵੇਂ ਦੀ ਪੱਗ ਬੰਨੀ ਹੈ, ਉਹ ਜਿਹੜੀ ਵੀਡੀਓ ਦਾ ਟੌਪਿਕ ਅੱਜ ਦੀ ਵੀਡੀਓ ਵਿੱਚ ਕਵਰ ਕੀਤਾ ਹੈ। ਕਈ ਵੀਰਾਂ ਨੂੰ ਦਿੱਕਤ ਆਉਂਦੀ ਸੀ ਕਿ ਜਿਹੜਾ ਉਹਨਾਂ ਦਾ ਪਸੀਨਾ ਸਿਰ ਦੇ ਵਿੱਚ ਕਾਫੀ ਜ਼ਿਆਦਾ ਆਉਂਦਾ ਸੀ, ਸਿਰ ਦੇ ਵਿੱਚ ਜ਼ਖਮ ਹੋ ਜਾਂਦੇ ਸੀ, ਸਿੱਕਰੀ ਜ਼ਿਆਦਾ ਹੁੰਦੀ ਸੀ, ਖਿਝ ਜ਼ਿਆਦਾ ਆਉਂਦੀ ਸੀ ਉਹਨਾਂ ਨੂੰ, ਉਹਨਾਂ ਦਾ ਜਿਹੜਾ ਕੰਨ ਦਰਦ ਕਰਦੇ ਸੀ। ਇਸ ਤਰੀਕੇ ਦੀਆਂ ਕਈ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਸੀ। ਇਹ ਸਾਰੀਆਂ ਮੁਸ਼ਕਲਾਂ ਨੂੰ ਜੋ ਅੱਜ ਦੀ ਵੀਡੀਓ ਵਿੱਚ ਅਸੀਂ ਕਵਰ ਕੀਤਾ ਹੈ, ਉਹਨਾਂ ਕਮੀਆਂ ਨੂੰ ਦੂਰ ਕਰਨ ਦੇ ਵਾਸਤੇ ਇਸ ਵੀਡੀਓ ਨੂੰ ਅਸੀਂ ਬਣਾਇਆ ਹੈ। ਸੋ ਵੀਡੀਓ ਨੂੰ ਸਕਿਪ ਕੀਤੇ ਬਿਨਾਂ ਵੀਡੀਓ ਨੂੰ ਪੂਰਾ ਦੇਖਣਾ, ਤਾਂ ਜਿਹੜੀਆਂ ਤੁਹਾਡੀਆਂ ਇਹ ਕਮੀਆਂ ਨੇ ਇਹ ਤੁਹਾਡੀਆਂ ਦੂਰ ਹੋਣਗੀਆਂ। ਦੇਖੋ ਜੀ, ਪਹਿਲਾ ਪੱਲਾ ਇਸ ਤਰੀਕੇ ਦੇ ਨਾਲ ਅੱਧਾ ਮੱਥਾ ਅੱਧੀ ਅੱਖ ਅਤੇ ਅੱਧੀ ਗੱਲ ਨੂੰ ਢੱਕਦੇ ਹੋਏ ਲਗਾਵਾਂਗੇ। ਜਿਹੜੇ ਵੀਰ ਮੈਕਸੀਮਮ ਵੱਟਾਂ ਵਾਲੀ ਪੱਗ ਚਾਹੁੰਦੇ ਨੇ, ਉਸ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਹੈ, ਉੱਥੇ ਜਾ ਕੇ ਤੁਸੀਂ ਜੋ ਹੈ ਵੀਡੀਓ ਦੇਖ ਸਕਦੇ ਹੋ। ਪੱਗ ਦੀ ਪੂਣੀ ਦਾ ਲਿੰਕ ਵੀ ਜੋ ਹੈ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਪੱਗ ਦਾ ਕੱਪੜਾ ਰੂਬੀਆ ਵੈਲ ਹੈ ਅਤੇ ਪੱਗ ਦੀ ਲੈਂਥ 7.5 ਮੀਟਰ ਹੈ। ਇਸ ਤਰੀਕੇ ਨਾਲ ਦੇਖੋ ਜੀ, ਪਹਿਲਾ ਪੱਲਾ ਜਿਹੜਾ ਹੈ ਲਗਾਇਆ ਜਾਂਦਾ ਹੈ, ਅਤੇ ਇਹਦੇ ਵਿੱਚ ਜਿਹੜੇ ਵਾਟ ਹੈ ਇਸ ਤਰੀਕੇ ਨਾਲ ਫਰੋਲ ਕੇ ਰੱਖਣੇ ਨੇ। ਪੱਗ ਬੰਨ੍ਹਦੇ ਸਮੇਂ ਹਰੇਕ ਪੱਲੇ ਦੇ ਵਿੱਚ ਜਿਹੜੇ ਵੱਟ ਹੈ ਤੁਸੀਂ ਨਾਲ ਦੀ ਨਾਲ ਫਰੋਲ ਕੇ ਰੱਖਣੇ ਨੇ। ਵੱਟਾਂ ਨੂੰ ਸੰਘਣਾ ਜਿਹੜਾ ਵੀਡੀਓ ਦੇ ਅਖੀਰ 'ਤੇ ਕਰਕੇ ਤੁਹਾਨੂੰ ਦਿਖਾਵਾਂਗੇ, ਉਸ ਤਰੀਕੇ ਦੇ ਨਾਲ ਜਿਹੜੇ ਤੁਸੀਂ ਵੱਟ ਨੂੰ ਸੰਘਣੇ ਕਰ ਸਕਦੇ ਹੋ। ਇਸ ਤਰੀਕੇ ਨਾਲ ਪੱਲਾ ਲਗਾਉਣ ਦੇ ਬਾਅਦ ਬੈਕ ਸਾਈਡ 'ਤੇ ਜਿਹੜਾ ਪਿੰਚ ਵੀ ਲਗਾਉਣਾ ਜ਼ਰੂਰੀ ਹੁੰਦਾ ਹੈ। ਉਸ ਦੇ ਨਾਲ ਜਿਹੜੀ ਤੁਹਾਡੀ ਪੱਗ ਹੈ ਬੈਕ ਸਾਈਡ ਤੋਂ ਖੁੱਲ੍ਹਦੀ ਨਹੀਂ ਹੈ। ਕਈ ਵੀਰਾਂ ਦੀ ਜਿਹੜੀ ਪੂਣੀ ਖੁੱਲ੍ਹ ਜਾਂਦੀ ਹੈ ਪੱਗ ਬੰਨ੍ਹਦੇ ਸਮੇਂ, ਉਹ ਇਸੇ ਕਰਕੇ ਖੁੱਲ੍ਹਦੀ ਹੈ ਕਿਉਂਕਿ ਉਹ ਬੈਕ ਸਾਈਡ 'ਤੇ ਜਿਹੜਾ ਪਿੰਚ ਲਗਾਉਣਾ ਹੁੰਦਾ ਉਹ ਪਿੰਚ ਨਹੀਂ ਲਗਾਉਂਦੇ। ਹੁਣ ਵੀਰਾਂ ਦੀ ਦਿੱਕਤ ਆਉਂਦੀ ਹੈ ਕਿ ਸੱਜੀ ਸਾਈਡ ਤੋਂ ਉੱਪਰਲੀ ਸਾਈਡ 'ਤੇ ਜਿਹੜੇ ਪੱਲੇ ਨੇ, ਉਹਨਾਂ ਕੋਲ ਪੱਲੇ ਨਹੀਂ ਸਹੀ ਤਰ੍ਹਾਂ ਰੱਖੇ ਜਾਂਦੇ, ਸ਼ੇਪ ਨਹੀਂ ਹੁੰਦੀ ਉਹਨਾਂ ਵੀਰਾਂ ਕੋਲ। ਉਹ ਵੀਰ ਦੇਖ ਲੈਣ ਕਿ ਪਹਿਲਾ ਪੱਲਾ ਇਸ ਤਰੀਕੇ ਦੇ ਨਾਲ ਜਿਹੜਾ ਕੰਨ ਦੇ ਉੱਪਰ ਹੀ ਰੱਖਣਾ ਹੈ, ਅਤੇ ਜਿਹੜਾ ਪਿੰਚ ਲਗਾਉਣਾ ਹੈ ਇਸ ਤਰੀਕੇ ਨਾਲ ਸਿੰਪਲ ਪਿੰਚ ਲਗਾਵਾਂਗੇ। ਜਿਹੜੇ ਵੀਰਾਂ ਨੇ ਪਿੰਚ ਪ੍ਰੋਬਲਮ ਵਾਲੀ ਵੀਡੀਓ ਨਹੀਂ ਦੇਖੀ, ਉਸ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਗਿਆ ਹੈ, ਉੱਥੇ ਜਾ ਕੇ ਜੋ ਹੈ ਤੁਸੀਂ ਦੇਖ ਸਕਦੇ ਹੋ। ਬੇਸ ਜਿਹੜਾ ਹੈ ਉਹ ਛੋਟਾ ਹੋਣ ਕਾਰਨ ਜਿਹੜਾ ਹੈ ਅਸੀਂ ਅੱਖ ਦੀ ਪੁਤਲੀ ਤੋਂ ਥੋੜ੍ਹਾ ਜਿਹਾ ਅੱਗੇ ਜਿਹੜਾ ਪਿੰਚ ਲਗਾ ਰਹੇ ਹਾਂ। ਇਸ ਤਰੀਕੇ ਨਾਲ ਸਿੰਪਲ ਪਿੰਚ ਲਗਾ ਰਹੇ ਹਾਂ। ਸਿੰਪਲ ਪਿੰਚ ਦੇ ਨਾਲ ਇਹ ਹੁੰਦਾ ਹੈ, ਇਹ ਵਾਲੇ ਪਿੰਚ ਦੇ ਨਾਲ ਕਿ ਜਿਹੜੀ ਪੂਣੀ ਤੁਹਾਡੀ ਹੈ ਪੱਗ ਬੰਨ੍ਹਦੇ ਸਮੇਂ ਜਿਹੜੀ ਉਹਦੀ ਵਰਤੋਂ ਵੀ ਸਹੀ ਤਰੀਕੇ ਨਾਲ ਕੀਤੀ ਜਾਂਦੀ ਹੈ, ਅਤੇ ਜਿਹੜੀ ਪੂਣੀ ਤੁਹਾਡੀ ਖੁੱਲ੍ਹਦੀ ਵੀ ਨਹੀਂ ਹੈ। ਜਿਹੜੇ ਵੱਟ ਦੇਖੋ ਨਾਲ ਦੀ ਨਾਲ ਅਸੀਂ ਫਰੋਲ ਕੇ ਰੱਖ ਰਹੇ ਹਾਂ। ਵੱਟ ਜਿਹੜੇ ਨਾਲ ਦੀ ਨਾਲ ਫਰੋਲ ਕੇ ਰੱਖਣ ਦਾ ਫਾਇਦਾ ਇਹ ਹੁੰਦਾ ਕਿ ਜਦੋਂ ਪੱਗ ਬੰਨ੍ਹ ਲੈਂਦੇ ਹੋ, ਪੱਗ ਬੰਨ੍ਹਣ ਦੇ ਬਾਅਦ ਜਦੋਂ ਤੁਸੀਂ ਵੱਟਾਂ ਨੂੰ ਸੰਘਣੇ ਕਰਨ ਦੀ ਕੋਸ਼ਿਸ਼ ਕਰਦੇ ਹੋ, ਜਦੋਂ ਪੱਗ ਨੂੰ ਪ੍ਰੋਪਰਲੀ ਸ਼ੇਪ ਦੇ ਵਿੱਚ ਲਿਆਉਂਦੇ ਹੋ, ਤਾਂ ਉਸ ਸਮੇਂ ਤੁਹਾਨੂੰ ਕੋਈ ਦਿੱਕਤ ਪੇਸ਼ ਨਹੀਂ ਆਉਂਦੀ। ਜਿਹੜੇ ਵੀਰ ਨਾਲ ਦੀ ਨਾਲ ਵੱਟਾਂ ਨੂੰ ਸੰਘਣੇ ਕਰਕੇ ਪੱਲਿਆਂ ਨੂੰ ਸਾਫ਼ ਕਰਕੇ ਰੱਖਣਾ ਚਾਹੁੰਦੇ ਨੇ, ਉਹ ਚੀਜ਼ ਗਲਤ ਹੋ ਜਾਂਦੀ ਹੈ। ਇੱਕ ਤਾਂ ਟਾਈਮ ਜ਼ਿਆਦਾ ਲੱਗਦਾ ਹੈ, ਅਤੇ ਦੂਸਰਾ ਹੈ ਅਖੀਰ 'ਤੇ ਤੁਹਾਨੂੰ ਫਿਰ ਤੋਂ ਉਹੀ ਚੀਜ਼ ਕਰਨੀ ਪੈਂਦੀ ਹੈ ਦੁਬਾਰੇ। ਇਸ ਕਰਕੇ ਜਿਹੜਾ ਇਹ ਚੀਜ਼ ਨਾ ਕਰਿਆ ਕਰੋ, ਅਖੀਰ 'ਤੇ ਕਰ ਲਿਆ ਕਰੋ। ਹੁਣ ਦੇਖੋ, ਜਿਹੜੇ ਵੀਰਾਂ ਦਾ ਸੱਜੀ ਸਾਈਡ ਤੋਂ ਕੰਨ ਦਾ ਦਰਦ ਕਰਦਾ ਹੈ ਜਾਂ ਜ਼ਖਮ ਹੋ ਜਾਂਦਾ ਹੈ ਜਿਹੜੇ ਵੀਰਾਂ ਦੀ, ਹੁਣ ਪਹਿਲਾਂ ਤਾਂ ਜਿਹੜਾ ਉੱਪਰਲੀ ਸਾਈਡ ਤੋਂ ਜਿਹੜੀ ਸ਼ੇਪ ਹੈ, ਇੱਕ ਉਂਗਲ ਦਾ ਗੈਪ ਰੱਖ ਲਿਆ। ਹੁਣ ਦੇਖੋ, ਕੰਨ ਦੇ ਉੱਪਰ ਪੱਲਾ ਦਿਖਾਈ ਦੇ ਰਿਹਾ ਨਾ ਰੱਖਿਆ, ਇਹ ਵਾਲੀ ਜਗ੍ਹਾ 'ਤੇ ਜੇ ਇਸੇ ਤਰੀਕੇ ਨਾਲ ਪੱਲਾ ਰੱਖ ਦਾਂਗੇ ਤਾਂ ਜਿਹੜਾ ਇੱਥੇ ਜ਼ਖਮ ਹੋ ਜਾਏਗਾ। ਇਹ ਵਾਲੀ ਜਗ੍ਹਾ 'ਤੇ ਜਿਹੜੀ ਹੱਡੀ ਹੁੰਦੀ ਹੈ ਕੰਨ ਦੀ, ਇਹ ਵਾਲੀ ਜਗ੍ਹਾ 'ਤੇ ਜ਼ਖਮ ਹੋ ਜਾਂਦਾ। ਇਸ ਕਰਕੇ ਜਿਹੜਾ ਪੱਲਾ ਹੈ ਕੰਨ ਦੇ ਉੱਪਰੋਂ ਦੀ ਰੱਖ ਲਿਆ ਕਰੋ। ਇਸ ਤਰੀਕੇ ਨਾਲ ਦੇਖੋ, ਕੰਨ ਦੀ ਬੈਕ ਸਾਈਡ ਤੋਂ ਪੱਲਾ ਰੱਖ ਲਿਆ। ਇਸ ਦੇ ਨਾਲ ਜਿਹੜੇ ਇਹ ਵਾਲੀ ਸਾਈਡ 'ਤੇ ਹੱਡੀ ਹੁੰਦੀ ਹੈ ਕੰਨ ਦੇ, ਇਹ ਵਾਲੀ ਜਗ੍ਹਾ 'ਤੇ ਜਿਹੜਾ ਜ਼ਖਮ ਨਹੀਂ ਹੋਏਗਾ ਤੁਹਾਡੇ। ਹੁਣ ਜਿਹੜੇ ਵੀਡੀਓ ਦੇ ਅਖੀਰ 'ਤੇ ਤੁਹਾਨੂੰ 2 ਟਿਪਸ ਵੀ ਦਿੱਤੇ ਜਾਣਗੇ, ਬੋਨਸ ਟਿਪਸ ਵੀ, ਉਹਦੀ ਵਰਤੋਂ ਕਰਦੇ ਹਾਂ। ਜਿਹੜੀ ਜ਼ਖਮ ਹੁੰਦੇ ਨੇ ਜਾਂ ਤੁਹਾਡੀ ਜਿਹੜੀ ਪੱਗ ਦਾ ਰੰਗ ਉੱਡਦਾ ਹੈ, ਉਹ ਚੀਜ਼ ਨਹੀਂ ਤੁਹਾਡੀ ਹੋਏਗੀ। ਹੁਣ ਇਸ ਤਰੀਕੇ ਦੇ ਨਾਲ ਅੱਜ ਤੋਂ ਕੁਝ ਦਿਨ ਪਹਿਲਾਂ ਜਿਹੜੀ ਇੱਕ ਵੀਡੀਓ ਬਣਾਈ ਸੀ, ਉਸ ਦੇ ਵਿੱਚ ਤੁਹਾਨੂੰ ਦੱਸਿਆ ਗਿਆ ਕਿ ਜਿਹੜੇ ਪੱਲਿਆਂ ਦੇ ਵਿੱਚ ਕਿੰਨਾ ਗੈਪ ਰੱਖਣਾ ਹੈ ਵੱਟਾਂ ਵਾਲੀ ਸਾਈਡ 'ਤੇ। ਜਿਹੜੇ ਵੀਰਾਂ ਨੇ ਵੀਡੀਓ ਨਹੀਂ ਦੇਖੀ, ਉਹ ਵੀ ਵੀਡੀਓ ਚੈਨਲ ਦੇ ਉੱਪਰ ਜਾ ਕੇ ਜ਼ਰੂਰ ਦੇਖ ਸਕਦੇ ਨੇ। ਤੁਹਾਡੇ ਜ਼ਿਹਨ ਦੇ ਵਿੱਚ ਕੋਈ ਵੀ ਸਵਾਲ ਆਵੇ ਇਸ ਪੱਗ ਦੇ ਰਿਲੇਟਡ, ਜਾਂ ਇਸ ਤੋਂ ਇਲਾਵਾ ਵੀ ਕੋਈ ਸਵਾਲ ਆਵੇ, ਤਾਂ ਮੈਨੂੰ ਇੰਸਟਾਗ੍ਰਾਮ 'ਤੇ DM ਕਰ ਦੇਣਾ। ਉੱਥੇ ਤੁਹਾਡਾ ਜਿਹੜਾ ਵੀਡੀਓ ਦੇ ਵਿੱਚ ਤੁਹਾਨੂੰ ਆਪਣਾ DM ਦੇ ਵਿੱਚ ਜਵਾਬ ਦੇ ਦੇਵਾਂਗਾ। ਹੁਣ ਦੇਖੋ ਜੀ, ਤੀਸਰਾ ਪੱਲਾ ਕਿਸ ਤਰੀਕੇ ਦੇ ਨਾਲ ਲਗਾਉਣਾ ਹੈ। ਇਸ ਤਰੀਕੇ ਨਾਲ ਹਮੇਸ਼ਾ ਜੋ ਹੈ ਤੁਹਾਨੂੰ ਦੱਸਿਆ ਗਿਆ ਕਿ ਸੱਜੀ ਸਾਈਡ ਤੋਂ ਪਹਿਲਾਂ ਤਾਂ ਬੈਕ ਸਾਈਡ ਤੋਂ ਪੱਲੇ ਨੂੰ ਸੈੱਟ ਕਰਨਾ, ਉੱਪਰਲੀ ਸਾਈਡ ਤੋਂ, ਫਿਰ ਜਿਹੜਾ ਫਰੰਟ ਸਾਈਡ ਤੱਕ ਸੈੱਟ ਕਰਕੇ, ਅਤੇ ਜਿਹੜਾ ਇਹ ਵਾਲਾ ਪੱਲਾ ਕੰਨ ਤੋਂ ਥੱਲੇ ਤੱਕ ਖੋਲ੍ਹਣਾ। ਕੰਨ ਦੇ ਉੱਪਰ ਨਹੀਂ ਰੱਖਣਾ। ਦੇਖਿਆ ਜੀ, ਕੰਨ ਦੇ ਬਿਲਕੁਲ ਥੱਲੇ ਤੱਕ ਇਹ ਪੱਲਾ ਖੋਲ੍ਹ ਲਿਆ। ਇਸ ਦੇ ਨਾਲ ਜਿਹੜਾ ਤੁਹਾਡਾ ਕੰਨ ਦਰਦ ਕਰਦਾ ਹੈ, ਕੰਨ ਹੀ ਦਰਦ ਕਰੇਗਾ। ਤਾਂ ਤੁਸੀਂ ਇੱਕ ਗੱਲ ਨਾਲ ਦੀ ਨਾਲ ਧਿਆਨ ਵਿੱਚ ਵੀ ਰੱਖਣੀ ਹੈ ਕਿ ਕੰਨ ਤੁਹਾਡਾ ਫੋਲਡ ਨਾ ਹੋਇਆ ਹੈ। ਜਿਹੜੀ ਵੀਰਾਂ ਦਾ ਕੰਨ ਫੋਲਡ ਹੋ ਜਾਂਦਾ ਹੈ ਪੱਗ ਬੰਨ੍ਹਦੇ ਸਮੇਂ, ਉਹਦਾ ਵੀ ਇਲਾਜ ਵੀਡੀਓ ਦੇ ਅਖੀਰ ਦੇ ਉੱਤੇ ਤੁਹਾਨੂੰ ਦਿਖਾਵਾਂਗੇ ਕਿ ਉਹ ਕਿਵੇਂ ਕਰਨਾ ਹੁੰਦਾ ਹੈ। ਹੁਣ ਦੇਖੋ ਜੀ, ਇਸ ਤਰੀਕੇ ਨਾਲ ਪਿੰਚ ਲਗਾਉਣ ਦੇ ਬਾਅਦ ਇਹ ਵਾਲੀ ਜਗ੍ਹਾ 'ਤੇ ਪਿੰਚ ਲਗਾਉਣਾ ਹੈ। ਆਲਮੋਸਟ ਜਿਹੜਾ ਇੱਕ ਉਂਗਲ ਅੱਗੇ ਪਿੰਚ ਆਉਂਦੇ ਜਾਣਗੇ ਸਾਡੇ, ਜਿੱਥੇ ਅਸੀਂ ਪਿੰਚ ਲਗਾਇਆ ਅੱਧਾ ਜਾਂ ਇੱਕ ਉਂਗਲ ਦੇ ਫਰਕ ਦੇ ਨਾਲ ਅੱਗੇ ਨੂੰ ਪਿੰਚ ਲੈ ਕੇ ਆਉਂਦੇ ਜਾਣੇ ਨੇ ਤੁਸੀਂ। ਉਸ ਦੇ ਨਾਲ ਜਿਹੜੀ ਤੁਹਾਡੀ ਪੱਗ ਦੀ ਸ਼ੇਪ ਹੈ, ਜਿਹੜੀ ਸੈਮੀ ਪਟਿਆਲਾ ਜਾਂ ਪਟਿਆਲਾ ਸ਼ੇਪ ਦੇ ਵਿੱਚ ਵੀ ਜਿਹੜੀ ਤੁਹਾਡੀ ਪੱਗ ਹੈ, ਜਿਵੇਂ ਦੀ ਤੁਸੀਂ ਚਾਹੁੰਦੇ ਹੋ ਉਹ ਬੰਨ੍ਹ ਸਕਦੇ ਹੋ। ਵੱਟ ਦੇਖੋ ਜੀ, ਇਸ ਤਰੀਕੇ ਨਾਲ ਫਰੋਲ ਕੇ ਅਸੀਂ ਅਜੇ ਟੈਂਪਰੇਰੀ ਵੱਟ ਹੀ ਰੱਖ ਰਹੇ ਹਾਂ।
ਇਹ ਵੱਟ ਜਿਹੜੇ ਨੇ ਵੀਡੀਓ ਦੇ ਅਖੀਰ ਤੇ ਤੁਹਾਨੂੰ ਸੰਘਣੇ ਕਰਕੇ ਦਿਖਾਵਾਂਗੇ ਕਿ ਵੱਟ ਸੰਘਣੇ ਕਿਵੇਂ ਕਰਦੇ ਨੇ। ਜੇ ਜ਼ਿਆਦਾ ਵੱਟ ਚਾਹੀਦੇ ਨੇ ਉਸ ਦਾ ਲਿੰਕ ਅਲੱਗ ਤੋਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਗਿਆ, ਉਹ ਵੀਡੀਓ ਦੇਖ ਸਕਦੇ ਹੋ। ਜਿਹੜੇ ਸਿੰਗਲ ਪੱਲੇ ਦੇ ਨਾਲ ਵੱਟ ਪੈਂਦੇ ਨੇ ਉਹ ਤੁਹਾਨੂੰ ਕਵਰ ਕਰਕੇ ਦਿਖਾਏ ਗਏ ਨੇ। ਹੁਣ ਦੇਖੋ ਜੀ, ਉੱਪਰਲੀ ਸਾਈਡ ਤੋਂ ਇਸ ਤਰੀਕੇ ਦੇ ਨਾਲ ਇੱਕ ਇੱਕ ਉਂਗਲ ਦਾ ਗੈਪ ਜੇ ਤੁਸੀਂ ਮੇਨਟੇਨ ਕਰੋਗੇ ਤਾਂ ਸੱਜੀ ਸਾਈਡ ਤੋਂ ਜਿਹੜੀ ਤੁਹਾਡੀ ਪੱਗ ਦੀ ਸ਼ੇਪ ਹੈ ਉਹ ਸਹੀ ਰਹੇਗੀ। ਜਿਹੜੇ ਵੀਰਾਂ ਦਾ ਟੋਇਆ ਪੈ ਜਾਂਦਾ ਹੈ ਨਾ ਸੱਜੀ ਸਾਈਡ 'ਤੇ ਨਾਲ ਦੀ ਨਾਲ ਅੱਖ ਦੇ ਉੱਪਰ, ਜੇ ਉਹ ਪੂਰਾ ਪੱਲਾ ਖੋਲ੍ਹ ਲੈਣਗੇ ਅੱਖ ਤੱਕ ਤਾਂ ਉਹਨਾਂ ਦਾ ਜਿਹੜਾ ਟੋਇਆ ਪੈਂਦਾ ਉਹ ਟੋਇਆ ਵੀ ਨਹੀਂ ਪਏਗਾ ਸੱਜੀ ਸਾਈਡ ਤੋਂ। ਇਸੇ ਤਰੀਕੇ ਦੇ ਨਾਲ ਪਿੰਚ ਲਗਾਉਣਾ ਹੈ। ਪਿੰਚ ਲਗਾਉਣ ਦਾ ਤਰੀਕਾ ਬਹੁਤ ਹੀ ਆਸਾਨ ਹੈ। ਬਸ ਪੱਲੇ ਨੂੰ ਉੱਪਰ ਨੂੰ ਚੁੱਕ ਕੇ ਅੰਗੂਠੇ ਦੇ ਨਾਲ ਠੱਲ ਪਾ ਕੇ ਅਤੇ ਪੱਲਾ ਜਿਹੜਾ ਵੱਟਾਂ ਵਾਲੀ ਸਾਈਡ ਨੂੰ ਤੋਰ ਕੇ ਲੈ ਜਾਣਾ ਹੁੰਦਾ ਹੈ। ਕੋਈ ਇਹਦੇ ਵਿੱਚ ਜ਼ਿਆਦਾ ਦਿੱਕਤ ਨਹੀਂ ਆਉਂਦੀ। ਕੱਪੜਾ ਤੁਹਾਡਾ ਰੂਬੀਆ ਵੈਲ ਦਾ ਹੈਗਾ ਤਾਂ ਹੋਰ ਜਿਹੜੀ ਜ਼ਿਆਦਾ ਆਸਾਨੀ ਹੁੰਦੀ ਹੈ ਪੱਗ ਬੰਨ੍ਹਣ ਦੇ ਵਿੱਚ। ਜਿਹੜਾ ਫੁੱਲ ਵੈਲ ਦਾ ਕੱਪੜਾ ਥੋੜ੍ਹਾ ਪਤਲਾ ਹੋਣ ਕਰਕੇ ਤਿਲਕਦਾ ਰਹਿੰਦਾ ਹੈ, ਇਸ ਕਰਕੇ ਉਸ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆ ਸਕਦੀ ਹੈ। ਉਹਦੇ ਵਿੱਚ ਥੋੜ੍ਹੇ ਵੱਟ ਵੀ ਘੱਟ ਪੈ ਸਕਦੇ ਨੇ। ਸੋ ਜਿਹੜੇ ਵੀਰ ਤਾਂ ਰੂਬੀਆ ਵੈਲ ਦਾ ਕੱਪੜਾ ਇਸਤੇਮਾਲ ਕਰਦੇ ਨੇ ਉਹਨਾਂ ਨੂੰ ਇਹ ਜਿਹੜੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਏਗਾ। ਹੁਣ ਦੇਖੋ ਜੀ, ਫਿਰ ਤੋਂ ਇਸੇ ਤਰੀਕੇ ਨਾਲ ਉੱਪਰਲੀ ਸਾਈਡ ਤੋਂ ਜਿਹੜਾ ਪੱਲਾ ਸੈੱਟ ਕਰਨਾ ਚਾਲੂ ਕੀਤਾ। ਹੁਣ ਆਹ ਵਾਲਾ ਪੱਲਾ ਜਿਹੜਾ ਅਖੀਰਲਾ ਪੱਲਾ ਹੈ, ਜਿਹਨੂੰ ਕਹਿ ਲਈਏ ਇੱਕ ਤਰੀਕੇ ਨਾਲ ਚੌਥਾ ਪੰਜਵਾਂ ਪੱਲਾ ਹੈ, ਇਹ ਪੱਲਾ ਜਿਹੜਾ ਵੀਰਾਂ ਦਾ ਢਿੱਲਾ ਵੀ ਪੈ ਜਾਂਦਾ ਉੱਪਰਲੀ ਸਾਈਡ ਤੋਂ। ਇਹ ਪੱਲੇ ਨੂੰ ਟਾਈਟ ਕਿਵੇਂ ਕਰਨਾ ਹੁੰਦਾ ਹੈ, ਇਸ ਤਰੀਕੇ ਨਾਲ ਖਿੱਚ ਕੇ ਜਿਹੜਾ ਦੇਖੋ ਜੀ ਹੱਥ ਫੇਰਦੇ ਹਾਂ ਬੈਕ ਸਾਈਡ ਵੱਲ ਨੂੰ ਲੈ ਜਾਇਆ ਕਰੋ। ਜਿੱਧਰੋਂ ਬੈਕ ਸਾਈਡ ਦਾ ਲੋਕ ਲੱਗਦਾ ਹੈ ਉਹ ਵਾਲੀ ਸਾਈਡ ਨੂੰ ਲੈ ਜਾਓਗੇ ਤਾਂ ਜਿਹੜਾ ਤੁਹਾਡਾ ਪੱਲਾ ਹੈ ਢਿੱਲਾ ਵੀ ਨਹੀਂ ਰਹਿ ਜਾਂਦਾ। ਹੁਣ ਇਹ ਵਾਲਾ ਪੱਲਾ ਚਾਹੇ ਤੁਸੀਂ ਇਸ ਤਰੀਕੇ ਨਾਲ ਲਗਾਓ, ਚਾਹੇ ਜਿਹੜਾ ਪਹਿਲਾਂ ਅਸੀਂ ਪਿੰਚ ਲਗਾ ਰਹੇ ਹਾਂ ਉਸ ਤਰੀਕੇ ਨਾਲ ਪਿੰਚ ਲਗਾਓ। ਦੋਵਾਂ ਵਿੱਚ ਜਿਹੜਾ ਵੀ ਪਿੰਚ ਤੁਸੀਂ ਲਗਾਉਣਾ ਚਾਹੋ ਤੁਹਾਡੇ ਲਈ ਕਾਰਗਰ ਸਾਬਿਤ ਹੋਵੇਗਾ ਦੋਵਾਂ 'ਚੋਂ। ਇਹ ਵਾਲੇ ਪਿੰਚ ਦਾ ਫਾਇਦਾ ਹੈ ਕਿ ਜਿਹੜੀ ਪੱਗ ਦੀ ਟਾਈਟਨੈਸ ਜ਼ਿਆਦਾ ਰਹਿੰਦੀ ਹੈ, ਅਤੇ ਇਹ ਵਾਲੇ ਪਿੰਚ ਦਾ ਫਾਇਦਾ ਹੈ ਕਿ ਜਿਹੜੇ ਵਾਟਾਂ ਵਾਲੀ ਸਾਈਡ 'ਤੇ ਜਿਹੜੇ ਵੱਟ ਦਿਖਾਈ ਦਿੰਦੇ ਵੱਟਾਂ ਵਾਲੀ ਸਾਈਡ 'ਤੇ ਜਿਹੜਾ ਪਤਲਾਪਨ ਜਾਂਦਾ ਕੱਪੜੇ ਦਾ ਉਹ ਪਤਲਾਪਨ ਹੀ ਰਹਿੰਦਾ ਹੈ। ਅਤੇ ਜੇ ਦੂਸਰੇ ਤਰੀਕੇ ਨਾਲ ਅੰਗੂਠੇ ਦੀ ਵਰਤੋਂ ਕਰਦੇ ਹਾਂ, ਜੇ ਅਸੀਂ ਪਿੰਚ ਲਗਾਵਾਂਗੇ ਤਾਂ ਉਸ ਦੇ ਨਾਲ ਜਿਹੜਾ ਪੱਲਾ ਵੱਖਰਾ ਦਿਖਾਈ ਦਿੰਦਾ ਵੱਟਾਂ ਦੇ ਵਿੱਚ। ਸੋ ਤੁਹਾਡੇ ਉੱਪਰ ਡਿਪੈਂਡ ਕਰਦਾ ਕਿ ਕਿਵੇਂ ਦੀ ਤੁਸੀਂ ਸ਼ੇਪ ਚਾਹੁੰਦੇ ਹੋ ਪੱਗ ਦੇ ਵਿੱਚ, ਉਸੇ ਤਰੀਕੇ ਦੇ ਨਾਲ ਜਿਹੜਾ ਤੁਸੀਂ ਪੱਲਾ ਰੱਖ ਸਕਦੇ ਹੋ। ਹੁਣ ਦੇਖੋ ਜੀ, ਇਸ ਤਰੀਕੇ ਦੇ ਨਾਲ ਦੀ ਨਾਲ ਜਿਹੜੀ ਤੁਸੀਂ ਸ਼ੇਪ ਹੱਥਾਂ ਦੇ ਨਾਲ ਮੇਨਟੇਨ ਕਰਦੇ ਜਾਣਾ ਹੈ ਪੱਗ ਦੀ। ਹੁਣ ਇਹ ਵਾਲਾ ਪੱਲਾ ਚਾਹੇ ਤਾਂ ਤੁਸੀਂ ਆਪਣੀ ਮਰਜ਼ੀ ਦੇ ਨਾਲ ਮੋਰਨੀ ਪੱਲਾ ਲਗਾ ਸਕਦੇ ਹੋ, ਚਾਹੇ ਜਿਹੜਾ ਸਿੱਧਾ ਪੱਲਾ ਵੀ ਤੁਸੀਂ ਆਪਣੀ ਮਰਜ਼ੀ ਦੇ ਨਾਲ ਲਗਾ ਸਕਦੇ ਹੋ। ਤੁਹਾਡੇ ਉੱਪਰ ਡਿਪੈਂਡ ਕਰਦਾ ਕਿ ਤੁਸੀਂ ਕਿਵੇਂ ਲਗਾਉਣਾ। ਜੇ ਤੁਸੀਂ ਸਿੱਧਾ ਪੱਲਾ ਲਗਾਉਣਾ ਚਾਹੁੰਦੇ ਹੋ ਤਾਂ ਇੱਕ ਗੱਲ ਜਿਹੜੀ ਖਾਸ ਧਿਆਨ ਦੇ ਵਿੱਚ ਰੱਖਣੀ ਹੈ ਕਿ ਜਿਹੜਾ ਪੱਲਾ ਜ਼ਿਆਦਾ ਖੋਲ੍ਹਣਾ ਨਹੀਂ ਹੈ। ਦੇਖੋ ਜੀ, ਇਸ ਤਰੀਕੇ ਨਾਲ ਸਿਰਫ 3 ਜਾਂ 4 ਉਂਗਲਾਂ ਜਿਹੜਾ ਪੱਲਾ ਖੋਲ੍ਹ ਕੇ ਰੱਖਣਾ ਹੈ, ਅਤੇ ਅੱਖ ਵਾਲੀ ਸਾਈਡ ਤੋਂ ਇਹ ਵਾਲੀ ਸਾਈਡ ਤੋਂ ਜਿਹੜਾ ਪੱਲਾ ਤੁਹਾਡਾ ਪੂਰਾ ਟਾਈਟ ਹੋਣਾ ਚਾਹੀਦਾ ਇੱਕ ਤਰੀਕੇ ਨਾਲ। ਇਹ ਵਾਲੀ ਸਾਈਡ ਤੋਂ ਜੇ ਤੁਹਾਡਾ ਪੱਲਾ ਟਾਈਟ ਹੋਏਗਾ ਤਾਂ ਜਿਹੜਾ ਪੱਲਾ ਤੁਹਾਡਾ ਤਰੀਕੇ ਦੇ ਨਾਲ ਲੱਗ ਵੀ ਜਾਏਗਾ। ਜੇ ਪੱਲਾ ਟਾਈਟ ਨਹੀਂ ਹੋਏਗਾ ਤਾਂ ਪੱਗ ਬੰਨ੍ਹਣ ਦੇ ਬਾਅਦ ਜਿਹੜੀ ਤੁਹਾਡੀ ਪੱਗ ਹੈ ਉਹ ਢਿੱਲੀ ਦਿਖਾਈ ਦੇਗੀ। ਹੁਣ ਜਿਹੜੀ ਪੱਗ ਹੈ ਉਹ ਨੋਰਮਲ ਪੱਗ ਬੰਨ੍ਹਿਆ ਕਰੋ, ਜ਼ਿਆਦਾ ਕੱਸ ਕੇ ਪੱਗ ਨਾ ਬੰਨ੍ਹਿਆ ਕਰੋ। ਜਿਹੜੇ ਵੀਰ ਜ਼ਿਆਦਾ ਕੱਸ ਕੇ ਪੱਗ ਬੰਨ੍ਹਦੇ ਨੇ ਉਸ ਦੇ ਨਾਲ ਉਹਨਾਂ ਦਾ ਸਿਰ ਦੇ ਵਿੱਚ ਜ਼ਖਮ ਵੀ ਹੋ ਜਾਂਦੇ ਨੇ। ਕਈਆਂ ਦੇ ਜੋ ਹੈ ਬੈਕ ਸਾਈਡ ਪਿੰਚ ਜਿੱਥੇ ਲਗਾਈਦਾ ਹੈ ਉਹ ਵਾਲੀ ਜਗ੍ਹਾ 'ਤੇ ਜ਼ਖਮ ਹੋ ਜਾਂਦਾ ਹੈ, ਕਈਆਂ ਦੇ ਮੱਥੇ 'ਤੇ ਜ਼ਖਮ ਹੋ ਜਾਂਦਾ ਹੈ, ਕਈਆਂ ਦੇ ਕੰਨਾਂ 'ਤੇ ਜ਼ਖਮ ਹੋ ਜਾਂਦਾ ਹੈ। ਉਹ ਇਸੇ ਕਰਕੇ ਹੁੰਦਾ ਕਿਉਂਕਿ ਉਹ ਟਾਈਟ ਪੱਗ ਬੰਨ੍ਹਦੇ ਨੇ। ਸੋ ਇਸੇ ਕਰਕੇ ਜਿਹੜੀ ਟਾਈਟ ਪੱਗ ਕਦੀ ਵੀ ਨਾ ਬੰਨ੍ਹਿਆ ਕਰੋ। ਹੁਣ ਇਸੇ ਤਰੀਕੇ ਦੇ ਨਾਲ ਪੱਗ ਨੂੰ ਅਸੀਂ ਬੰਨ੍ਹ ਲਿਆ। ਹੁਣ ਇਹਦੇ ਬਾਅਦ ਹੁਣ ਜੋ ਹੈ ਇਸ ਦੇ ਸਿਰ ਨੂੰ ਕੱਜਾਂਗੇ, ਉਸ ਦੇ ਬਾਅਦ ਜਿਹੜੇ ਵੱਟ ਹੈ ਉਹਨਾਂ ਨੂੰ ਕਵਰ ਕਰਾਂਗੇ ਅਤੇ ਜਿਹੜੀ ਸ਼ੇਪ ਹੈ ਉਸ ਨੂੰ ਮੇਨਟੇਨ ਕਰਾਂਗੇ। ਹੁਣ ਸਿਰ ਨੂੰ ਕੱਜਣ ਲੱਗਿਆ ਜਿਹੜੀਆਂ ਗੱਲਾਂ ਤੁਸੀਂ ਖਾਸ ਧਿਆਨ ਦੇ ਵਿੱਚ ਰੱਖਣੀਆਂ ਨੇ ਉਹ ਇਹ ਕਿ ਜਿਹੜਾ ਸਭ ਤੋਂ ਪਹਿਲਾਂ ਤੁਸੀਂ ਹੱਥਾਂ ਦੇ ਨਾਲ ਹੀ ਜਿਹੜੀ ਆ ਸਿਰ ਨੂੰ ਕਵਰ ਕਰਨਾ ਹੁੰਦਾ ਹੈ। ਉਸ ਦੇ ਬਾਅਦ ਜੇ ਜ਼ਿਆਦਾ ਜ਼ਰੂਰਤ ਪਵੇ ਤਾਂ ਹੀ ਜੋ ਹੈ ਅਸੀਂ ਬਾਜ ਦੀ ਵਰਤੋਂ ਕਰਨੀ ਹੁੰਦੀ ਹੈ, ਅਦਰਵਾਈਜ਼ ਬਾਜ ਦੀ ਵਰਤੋਂ ਕਰਨ ਦੀ ਲੋੜ ਨਹੀਂ ਪੈਂਦੀ। ਇਸ ਤਰੀਕੇ ਦੇ ਨਾਲ ਉਂਗਲਾਂ ਦੀ ਵਰਤੋਂ ਕਰਕੇ ਜਿਹੜਾ ਸਿਰ ਨੂੰ ਤੁਸੀਂ ਕਵਰ ਕਰ ਸਕਦੇ ਹੋ। ਹੁਣ ਜਿਹੜੇ ਟਿਪਸ ਤੁਹਾਨੂੰ ਦੇਣੇ ਨੇ ਉਹਨਾਂ ਵਿੱਚ ਸਭ ਤੋਂ ਪਹਿਲਾ ਟਿਪ ਇਹ ਹੈ ਕਿ ਪੱਗ ਜਿਹੜੀ ਹਮੇਸ਼ਾ ਸੁੱਕੀ ਬੰਨ੍ਹਿਆ ਕਰੋ। ਸੁੱਕੀ ਪੱਗ ਬੰਨ੍ਹਣ ਦਾ ਇੱਕ ਤਾਂ ਫਾਇਦਾ ਇਹ ਹੁੰਦਾ ਹੈ ਕਿ ਜਿਹੜੀ ਕੱਪੜੇ ਦੀ ਲਾਈਫ ਜਿਹੜੀ ਜ਼ਿਆਦਾ ਰਹਿੰਦੀ ਹੈ ਪੱਗ ਦੀ ਤੁਹਾਡੇ। ਇੱਕ ਉਸ ਦਾ ਰੰਗ ਨਹੀਂ ਉੱਡਦਾ। ਕਈ ਵੀਰਾਂ ਦੀ ਪੱਗਾਂ ਦੇ ਰੰਗ ਉੱਡ ਜਾਂਦੇ ਨੇ ਜਲਦੀ, ਉਹ ਇਸੇ ਕਰਕੇ ਉੱਡਦੇ ਨੇ ਕਿਉਂਕਿ ਜਿਹੜਾ ਪਾਣੀ ਲਗਾ ਕੇ ਪੱਗ ਬੰਨ੍ਹਦੇ ਨੇ। ਅਤੇ ਤੀਸਰਾ ਇਹ ਹੈ ਕਿ ਜਿਹੜਾ ਤੁਹਾਡਾ ਸਿਰ ਦਰਦ ਕਰਦਾ ਹੈ ਨਾ ਧੁੱਪ ਦੇ ਵਿੱਚ ਜਾ ਕੇ, ਉਹ ਇਸੇ ਕਰਕੇ ਕਰਦਾ ਹੈ ਕਿਉਂਕਿ ਜਿਹੜੀ ਤੁਸੀਂ ਪੱਗ ਹੈ ਗਿੱਲੀ ਬੰਨ੍ਹੀ ਹੁੰਦੀ ਹੈ। ਜਦੋਂ ਬਾਅਦ ਵਿੱਚ ਧੁੱਪੇ ਜਾਂਦੇ ਹੋ, ਜਦੋਂ ਧੁੱਪ ਦੇ ਨਾਲ ਪਾਣੀ ਸੁੱਕਦਾ ਤਾਂ ਤੁਹਾਡਾ ਸਿਰ ਹੈ ਉਹ ਵੀ ਦਰਦ ਕਰਦਾ ਹੈ। ਹੁਣ ਇਸ ਤਰੀਕੇ ਨਾਲ ਬਾਜ ਦੀ ਵਰਤੋਂ ਕਰਦੇ ਹਾਂ ਜਿਹੜਾ ਤੁਹਾਡਾ ਢਿੱਲਾਪਨ ਹੈ ਪੱਗ 'ਤੇ ਕਿਤੇ ਵੀ ਦਿਖਾਈ ਦੇਵੇ ਉਹ ਦੂਰ ਕਰਨਾ। ਹੁਣ ਦੇਖੋ ਜਿਹੜੇ ਵੀਰਾਂ ਦੇ ਕੰਨ ਮੁੜ ਜਾਂਦੇ ਨੇ ਪੱਗ ਬੰਨ੍ਹਣ ਦੇ ਦੌਰਾਨ, ਹੁਣ ਉਹ ਵਾਲੇ ਕੰਨ ਸਿੱਧੇ ਕਿੱਦਾਂ ਕਰਦਾ ਨੇ, ਅੱਖ ਵਾਲੀ ਸਾਈਡ ਤੋਂ ਬਾਜ ਨੂੰ ਪਾ ਕੇ ਅਤੇ ਬੈਕ ਸਾਈਡ ਨੂੰ ਧੋਣ ਵਾਲੀ ਸਾਈਡ ਨੂੰ ਇਸ ਤਰੀਕੇ ਨਾਲ ਬਾਜ ਨੂੰ ਫੇਰ ਦੇਣਾ ਅਤੇ ਕੰਨ ਜਿਹੜਾ ਤੁਹਾਡਾ ਜਿਹੜਾ ਮੁੜਿਆ ਹੋਏਗਾ ਅਤੇ ਕੰਨ ਸਿੱਧਾ ਹੋ ਜਾਏਗਾ। ਇਸੇ ਤਰੀਕੇ ਦੇ ਨਾਲ ਦੂਜੀ ਸਾਈਡ ਤੋਂ ਵੀ ਦੋਵੇਂ ਕੰਨਾਂ ਤੋਂ ਇਸ ਤਰੀਕੇ ਨਾਲ ਕਰ ਲਓ ਅਤੇ ਜਿਹੜੇ ਦੋਵੇਂ ਸਾਈਡ 'ਤੇ ਜਿਹੜੇ ਤੁਹਾਡੇ ਕੰਨ ਮੁੜੇ ਹੋਣਗੇ ਉਹ ਕੰਨ ਜਿਹੜੇ ਤੁਹਾਡੇ ਸਿੱਧੇ ਹੋ ਜਾਣਗੇ। ਅਤੇ ਟਿਪ ਨੰਬਰ 2 ਇਹ ਹੈ ਕਿ ਜਿਹੜੀ ਪੱਗ ਹੈ ਹਮੇਸ਼ਾ ਜੋ ਹੈ ਜ਼ਿਆਦਾ ਟਾਈਟ ਨਹੀਂ ਬੰਨਣੀ, ਨੋਰਮਲ ਪੱਗ ਬੰਨਣੀ ਹੈ। ਕਈ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਹੋਇਆ ਹੈ ਕਿ ਜਿਹੜੀ ਇਹ ਸਿੰਪਲ ਪੱਗ ਬੰਨਿਆ ਕਰੋ, ਜ਼ਿਆਦਾ ਟਾਈਟ ਪੱਗ ਨਾ ਬੰਨਿਆ ਕਰੋ। ਢਿੱਲਾਪਨ ਦੇ ਵਿੱਚ ਪੱਗ ਬੰਨੋਗੇ ਤਾਂ ਵੱਟ ਪਾਉਣ ਦੇ ਵਿੱਚ ਵੀ ਆਸਾਨੀ ਆਏਗੀ ਅਤੇ ਜਿਹੜੀ ਆਪਣੀ ਕੰਫਰਟੇਬਲ ਜ਼ੋਨ ਦੇ ਵਿੱਚ ਰਹੇਗੀ। ਇਹ ਕੋਈ ਰੱਸਾ ਨਹੀਂ ਹੈ ਕਿ ਜਿਹੜਾ ਕੱਸ ਕੇ ਬੰਨਣਾ ਹੁੰਦਾ ਹੈ। ਜਿਹੜੀ ਸਿਰ ਦਾ ਤਾਜ ਹੈ ਸਜਾਵਟ ਦੇ ਲਈ ਹੈ, ਆਪਣਾ ਸਿਰ ਨੂੰ ਤੁਸੀਂ ਕੱਜਣਾ ਹੈ। ਸੋ ਕੱਜਣ ਵਾਸਤੇ ਸਿਰਫ ਜੋ ਹੈ ਆਰਾਮਦਾਇਕ ਪੱਗ ਬੰਨਿਆ ਕਰੋ। ਹੁਣ ਜਿਹੜੇ ਵੱਟ ਦੇਖੋ ਹੁਣ ਸੰਘਣੇ ਕਿਵੇਂ ਕਰਨੇ ਨੇ, ਕਈ ਵੀਰਾਂ ਨੂੰ ਦਿੱਕਤ ਹੁੰਦੀ ਕਿ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਵੱਟਾਂ ਦੇ ਵਿੱਚ ਇਹ ਪੱਲਾ ਸੂਈ ਫੇਰਨੀ ਕਿਵੇਂ ਹੈ।
ਦੇਖੋ ਜੀ ਹੁਣ ਜਿਹੜੇ ਪੱਲਿਆਂ ਦੇ ਵਿੱਚ ਸਾਫ਼ ਜਗ੍ਹਾ ਹੁੰਦੀ ਹੈ ਨਾ, ਜਿਵੇਂ ਦੇਖੋ ਇਹ ਵੱਟ ਹੈ ਅਤੇ ਇਹ ਵਾਲਾ ਵੱਟ, ਇਹਦੇ ਵਿੱਚ ਜਿਹੜੀ ਸਾਫ਼ ਜਗ੍ਹਾ ਇੱਥੇ ਤੁਸੀਂ ਜਿਹੜਾ ਸੂਈ ਨੂੰ ਫੇਰਨਾ ਜਾਂ ਬਾਜ ਨੂੰ ਫੇਰਨਾ, ਚਾਹੇ ਪੱਗ ਪਿੰਨ ਨੂੰ ਫੇਰਨਾ, ਉਸ ਦੇ ਨਾਲ ਜਿਹੜੇ ਤੁਹਾਡੇ ਵੱਟ ਹੈ ਸੰਘਣੇ ਹੁੰਦੇ ਜਾਣਗੇ। ਜਿੰਨਾ ਤੁਸੀਂ ਇਸ ਨੂੰ ਫੇਰਦੇ ਜਾਓਗੇ ਉਹਨਾਂ ਜਿਹੜੇ ਤੁਹਾਡੇ ਵੱਟ ਹੈ ਸੰਘਣੇ ਹੁੰਦੇ ਜਾਣਗੇ। ਜੇ ਤੁਸੀਂ 10 ਮਿੰਟ ਪੱਗ ਦੇ ਲਗਾਉਂਦੇ ਹੋ ਤਾਂ 2 ਮਿੰਟ ਇਸ ਤਰੀਕੇ ਦੇ ਨਾਲ ਵੱਟ ਸੰਘਣੇ ਕਰਨ 'ਤੇ ਲਗਾ ਲਓ, ਤਾਂ ਜਿਹੜੀ ਤੁਹਾਡੀ ਪੱਗ ਦੀ ਸ਼ੇਪ ਵੀ ਹੈ ਅਤੇ ਪੱਗ ਦੀ ਲੁੱਕ ਵੀ ਜਿਹੜੀ ਨਿਖਰ ਕੇ ਸਾਹਮਣੇ ਆਏਗੀ। ਸੋ ਮੈਂ ਉਮੀਦ ਕਰਦਾ ਕਿ ਜਿਹੜੇ ਵੀਰਾਂ ਨੂੰ ਦਿੱਕਤ ਆਉਂਦੀ ਸੀ ਕਿ ਉਹ ਵੀਰਾਂ ਨੂੰ ਸਿਰ ਦੇ ਵਿੱਚ ਪਸੀਨਾ ਜ਼ਿਆਦਾ ਆਉਂਦਾ ਸੀ, ਸਿਰ ਦੇ ਵਿੱਚ ਉਹਨਾਂ ਦੇ ਸਿੱਕਰੀ ਜ਼ਿਆਦਾ ਹੋ ਜਾਂਦੀ ਸੀ, ਨਾਲ ਦੀ ਨਾਲ ਉਹਨਾਂ ਦੀ ਸੱਜੀ ਸਾਈਡ ਤੋਂ ਵੀ ਸ਼ੇਪ ਮੇਨਟੇਨ ਨਹੀਂ ਸੀ ਰਹਿੰਦੀ, ਕੰਨਾਂ ਦੇ ਵਿੱਚ ਵੀ ਦਰਦ ਕਰਦਾ ਸੀ, ਜ਼ਿਆਦਾ ਖਿਝ ਹੁੰਦੀ ਸੀ ਉਹਨਾਂ ਨੂੰ। ਖਿਝ ਵੀ ਉਹ ਵੀਰਾਂ ਨੂੰ ਜ਼ਿਆਦਾ ਆਉਂਦੀ ਹੈ ਜਿਹੜੇ ਵੀਰ ਕਿ ਗਰਮੀਆਂ ਦੇ ਵਿੱਚ ਵੀ ਬੇਸ ਵੱਡਾ ਰੱਖ ਕੇ ਪੱਗ ਬੰਨ੍ਹਦੇ ਨੇ। ਜਿਹੜੇ ਵੀਰਾਂ ਨੂੰ ਦਿੱਕਤ ਨਹੀਂ ਆਉਂਦੀ ਬੇਸ ਜ਼ਿਆਦਾ ਵੱਡਾ ਰੱਖ ਕੇ, ਉਹ ਉਸੇ ਤਰੀਕੇ ਨਾਲ ਬੰਨ੍ਹ ਸਕਦੇ ਨੇ। ਜਿਹੜੇ ਵੀਰਾਂ ਨੂੰ ਇਹ ਚੀਜ਼ਾਂ ਦੇ ਨਾਲ ਦਿੱਕਤ ਆਉਂਦੀ ਹੈ ਉਹ ਜਿਹੜਾ ਬੇਸ ਛੋਟਾ ਰੱਖ ਕੇ ਪੱਗ ਬੰਨ੍ਹਣ। ਸਿਆਲਾਂ ਦੇ ਵਿੱਚ ਉਹ ਬੇਸ ਫਿਰ ਤੋਂ ਵੱਡਾ ਕਰ ਸਕਦੇ ਨੇ। ਗਰਮੀਆਂ ਦੇ ਵਿੱਚ ਕਿਉਂਕਿ ਕੱਪੜਾ ਵੈਸੇ ਵੀ ਤਨ 'ਤੇ ਜ਼ਿਆਦਾ ਪਾਇਆ ਨਹੀਂ ਜਾਂਦਾ, ਸੋ ਇਸੇ ਕਰਕੇ ਤੁਸੀਂ ਜਿਹੜਾ ਛੋਟਾ ਬੇਸ ਬੰਨੋਗੇ ਤਾਂ ਉਸ ਦੇ ਨਾਲ ਜਿਹੜੀ ਤੁਹਾਡੀ ਪ੍ਰੋਬਲਮ ਹੈ ਸੋਲਵ ਹੋਏਗੀ। ਜਿਹੜੇ ਵੀ ਚੈਨਲ ਦੇ ਨਾਲ ਨਵੇਂ ਜੁੜੇ ਨੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਜੋ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਲਾਈਕ ਜ਼ਰੂਰ ਕਰ ਦੇਣਾ ਵੀਡੀਓ ਜੇ ਤੁਹਾਨੂੰ ਪਸੰਦ ਆਈ, ਕਮੈਂਟ ਕਰਕੇ ਦੱਸਣਾ ਕਿ ਵੀਡੀਓ ਦੇ ਵਿੱਚ ਕੋਈ ਕਮੀ ਰਹਿ ਗਈ ਜਾਂ ਤੁਹਾਨੂੰ ਚੰਗੀ ਲੱਗੀ। ਕੁਝ ਵੀ ਤੁਹਾਡਾ ਸਵਾਲ ਹੋਵੇ ਤਾਂ ਇੰਸਟਾਗ੍ਰਾਮ 'ਤੇ DM ਕਰ ਦੇਣਾ। ਵੀਡੀਓ ਦੇ ਉੱਤੇ ਵੀ ਲਿਖਿਆ ਆ ਰਿਹਾ ਮਾਨ ਖੁਦ, ਅਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਉਸਦਾ ਲਿੰਕ ਦਿੱਤਾ ਗਿਆ ਇੰਸਟਾਗ੍ਰਾਮ ਦਾ। ਜਲਦੀ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।